तुसी वेख रहे हो विजन पंजाब टीवी। अज असी पहुंचे हाँ नाभा दे रिलायंस मॉल विखे, जिथे कि आर्डीनेंस बिलों नूं लैके किसान जथेबंदियों का गुस्सा सत्तवें आसमान विच है। आओ इन्हां नाल गलबात करदे हां। मॉल बंद करवाण आए सी जी, की कहना चाहोगे? मॉल बंद करवाया, असी पंप भी बंद करवाया, जिहड़े आर्डीनेंस ने असी उहदे विरोध च हां। वह सारी जनता के हित दे विच बहुत घातक ने, एक जनता दे हो मौत दे ब्रांट ने। सातों खरीद के 2 रुपये की चीज़ अज 30-40 रुपये नूं दे रहे ने। एक 2 रुपये का आलू लैके, आलू का उहदे नाल 50-50 रुपये वटदे ने। ये जिहड़े मैं कहना भी ये लीडर साढ़े किसान भरा उत्थे बोलते ने भी ये किसानां दे हित च ने, वह कणक दे विच कालंगैरी विचों पैदा हो जांदी आ, किसानां दे विचों कालंगैरी पैदा होई भी आ। चाहे कोई मंत्री आ, चाहे कोई प्रधानमंत्री आ, असीं कहिंदे भी कालंगैरी आ, उह किसान का पुत नहीं है जिहड़ा किसान तो विरोध करता है। किसान का इस टाइम बहुत माड़ी चीज़ है, ये असी इन्हों रद्द करा के हटाएंगे। सारे इन्हों का BJP वालों का जिहड़े सियासी लीडर ने, चाहे कोई अकाली है चाहे कांग्रेसी है, जिहड़ा सियासत करूगा उन्हूं असी किसी नूं माफ़ नहीं करते। असी सारयां नूं अंदर बंद करांगे। पंजाब दे विच 2022 दीआं चोणां आ गईआं, असी चोणां दे विच उन्हां नूं पिंडां 'च नहीं बंड देवांगे। चाहे कोई भी होवे सियासी, जिहड़ा सियासी तौर पर चलता बंदा, चाहे कांग्रेसी है चाहे अकाली आ, खास करके ये जिहड़े मोदी सरकार आ उत्थे बहुमत थी, वो आर्डीनेंस ने लियाते ने। चार तो यह जनता वास्ते इन्ने घातक ने बहुत ज़्यादा। ये कहना किसानों नूं टीबन दे विच मैं प्रसादा दे के भेजा करूँगा दिहाड़ी करन। अगे कहिंदे ते जय जवान जय किसान, पर इन्होंने किसान की बर्बादी करती। अज साडा कणक का रेट 7800 रुपये बनता थी, उहदे च बिचौलिया करी जांदा। बिचौलिया तो असीं तां अद्धी रात नूं जाके आड़ती तों पैसे ले आउंदे आ। आड़ती सानूं माड़ा नहीं थी, जिहड़ा सही कारोबार आ, चाहे जिमीदार आ चाहे आड़ती आ, उहदा व्यवहार ठीक होना चाहीदा। विच ठीक आ गद्दारी कर जांदे ने बंदिआं नाल, पर इहने बहुत ज़्यादा करिआ। आड़ती लै के हैंगे साडे नाल, जिहड़े किसान बन के आउंदे ने असीं उहनां दा वी प्रेम करदे आ, वी साडे नाल कोई चाहे कोई पार्टी वाला किसान बन के आउण, साडे कोल सियासी बंदा ना कोई आवे। असी सियासी बंदे नूं स्टेट तो धक्के मार के ला दिंदे आ, असी नहीं बंड दिंदे स्टेट दे उत्ते, कढ दिंदे उहनूं असी। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਵੱਲ ਯੂਨੀਅਨ ਵੱਲੋਂ ਤੇ ਮਤਲਬ ਰਿਲਾਇੰਸ ਪੰਪ ਵੀ ਬੰਦ ਕਰਾਏ ਗਏ ਨੇ ਤੇ ਰਿਲਾਇੰਸ ਪੰਪ ਵੀ ਕਰਾਏ ਗਏ ਨੇ, ਮੌਲ ਵੀ ਕਰਾਏ ਗਏ ਨੇ, ਰੇਲਾਂ ਰੋਕੀਆਂ ਮੈਂ ਨੇ, ਸੜਕਾਂ ਵੀ ਰੋਕੀਆਂ ਮੈਂ ਨੇ। ਸਾਡਾ ਸਾਰਾ ਪੰਜਾਬ ਦੇ ਵਿੱਚ, ਹੁਣ ਤਾਂ ਸਾਡਾ ਇੰਡੀਆ 'ਚ ਆ, ਪਰ ਸਾਰਾ ਪੰਜਾਬ ਦਾ ਸਾਡਾ ਬੰਦ ਕਰਿਆ ਪਿਆ। ਜਿਹੜੇ ਇਹ ਉੱਥੇ ਮੋਦੀ ਹੋਣੀ ਕਰੀ ਜਾਂਦੇ, ਜਹਾਂ ਵੀ ਕਹਾਂ ਲਿਜਾ ਕੇ ਵੇਚ ਸਕਦਾ। ਸਾਨੂੰ ਹਰਿਆਣੇ ਨੇ ਬੰਦ ਕਰਤਾ, ਯੂਪੀ ਤੋਂ ਬੰਦ ਕਰਤਾ, ਉੱਥੇ ਸਾਡੀ ਜੀਰੀ ਬੰਨ ਨਹੀਂ ਦਿੰਦੇ, ਸਾਨੂੰ ਕਿਹੜਾ ਵੇਚਣ ਦੇਊਗਾ? ਜਿਹੜਾ ਸਾਡਾ 2-2.5 ਏਕੜ ਦਾ ਕਿਸਾਨ ਆ, 10 ਏਕੜ ਦਾ, ਉਹ ਬਰਬਾਦ ਹੋ ਜਾਊਗਾ। ਉਹ ਆਪਣੀ ਫਸਲ ਐਂ ਚੱਕੀ ਫਿਰੂਗਾ ਜਿਵੇਂ ਮਤਲਬ ਹੱਥ 'ਤੇ ਕੋਈ ਚੀਜ਼ ਰੱਖੀ ਫਿਰਦੇ ਹੁੰਦੇ ਨੇ, ਕਿ ਉਹਨੂੰ ਕਿੱਥੇ ਵੇਚੂਗਾ? ਉਹਦੀ ਪਿਛਲਾ ਵੀ ਸਾਰਾ ਕਾਰੋਬਾਰ ਠੱਪ ਹੋ ਜੂਗਾ, ਬਰਬਾਦ ਹੋ ਜੂ ਉਹ। ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ, ਇਹ ਵਪਾਰੀਆਂ ਦੇ ਹੱਕ ਦੀ ਗੱਲ ਕਰਦੀ ਆ, ਕਿਸਾਨਾਂ ਦੇ ਹੱਕ ਦੀ ਨਹੀਂ, ਕਿਸਾਨਾਂ ਦੇ ਦੁਸ਼ਮਣ ਨੇ। BJP ਦੇ ਲੀਡਰਾਂ ਨੇ ਕਿਹਾ ਵੀ ਇਹ ਜੋ ਬਿੱਲ ਹੈ ਬਹੁਤ ਹੀ ਵਧੀਆ ਚੰਗਾ, ਕਿਸਾਨਾਂ ਨੇ ਚੰਗੀ ਤਰ੍ਹਾਂ ਪੜ੍ਹਿਆ ਨਹੀਂ ਹੈ, ਤੁਸੀਂ ਇਸ ਬਾਰੇ ਕੀ ਦੇਖਦੇ ਹੋ? ਕਿਸਾਨਾਂ ਨੇ ਪੜ੍ਹਿਆ ਨਹੀਂ, ਕਿਸਾਨ ਕੋਈ ਐਡਾ ਨਿਆਣਾ ਨਹੀਂ। 7800 ਦੇ ਉੱਤੇ ਜੀਰੀ ਖਰੀਦ ਲੈਣ, ਇਹ 7800 ਦੇ ਉੱਤੇ ਕਣਕ ਖਰੀਦ ਲੈਣ, ਸਾਡੀ ਅਸੀਂ ਸਹਿਮਤ ਹਾਂ, ਸਾਨੂੰ ਕਿਉਂ ਨਹੀਂ ਦਿੰਦੇ? ਇਹ ਤਾਂ ਯੂਪੀ ਦੇ ਵਿੱਚੋਂ ਆ ਕੇ ਬਿਹਾਰ ਦੇ ਵਿੱਚੋਂ ਇੱਥੇ ਸਾਡੇ ਜੀਰੀ 1100 ਰੁਪਏ ਨੂੰ ਵਿਕਲੀ, 1100 ਨੂੰ ਲਿਆ ਕੇ ਉੱਥੇ ਪਾਈ ਕੇ ਇੱਥੇ 1100 ਨੂੰ ਇੱਥੇ 1835 ਵਿਕਲੀ ਪਿੱਛੇ। ਉਹ ਹਾਲਤ ਸਾਡੇ ਨਾਲ UPI ਬਿਹਾਰ ਵਾਲੀ ਹੋ ਕਰ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦ ਕਰਾਉਣ ਆਏ ਜੀ ਕਿਸਾਨ ਜੂਨੀਅਰ, ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਇਹ ਪੰਜਾਬ ਦੇ ਲੋਕਾਂ ਨੂੰ ਵੀ ਸਾਡਾ ਇੰਨਾ ਕੁ ਸਾਥ ਦੇ ਦਿਓ, ਇਹ ਜਿੱਥੇ ਜਿੱਥੇ ਵੀ ਮੌਲ ਨੇ ਇਹਨਾਂ ਦੇ ਬੰਦ ਕਰਾ ਦਿਓ, ਜਿਹੜੇ ਜਿਹੜੇ ਇਹਨਾਂ ਦੇ ਸਿਮ ਨੇ ਜਾਂ ਹੋਰ ਵੀ ਕਾਰੋਬਾਰ ਨੇ ਆਪਾਂ ਕਹਿੰਦੇ ਹਾਂ, ਉਹ ਸਾਰੇ ਇਹਨਾਂ ਦੇ ਬੰਦ ਕਰ ਦਿਓ। ਇਹਨਾਂ ਨੂੰ ਪਤਾ ਲੱਗੇ ਵੀ ਪੰਜਾਬ ਦੇ ਵਿੱਚ ਸਾਡਾ ਬਾਈਕਾਟ ਹੋ ਚੁੱਕਿਆ, ਇਹਨਾਂ ਨੇ ਸਾਨੂੰ ਖਾ ਲਿਆ, ਇਹ ਮੋਦੀ ਸਿਰਫ ਇਹਨਾਂ ਨੇ ਸਾਰਿਆਂ ਵਾਸਤੇ ਰੱਖਿਆ ਆਪਦੇ, ਉਹ ਸਾਰਿਆਂ 'ਤੇ ਨਚਾ ਰਹੇ ਨੇ ਮੋਦੀ ਨੂੰ ਆਪਦੇ, ਜਿਹੜਾ ਕੁਛ ਕਰਾਉਣਾ ਬਸ ਉਹਨਾਂ ਨੇ ਇੱਕਣ ਕਹਿ ਦੇਣਾ ਵੀ ਆਹ ਕਰਦੇ ਮੋਦੀ, ਵੀ ਅਸੀਂ ਪੈਸਾ ਸਾਨੇ ਲਾਉਣਾ, ਉਹ ਉਹਨਾਂ ਨੇ ਇਹ ਕਹਿ ਦੇਣਾ ਪੈਸਾ ਲਾਉਂਦੇ ਨੇ ਉਹ, ਉਹਨਾਂ ਨੇ ਉਹਨੂੰ ਲੜਾਉਣਾ, ਇਹ ਉਹ ਸਿਰਫ ਉਹਨਾਂ ਦੇ ਸਾਰਿਆਂ 'ਤੇ ਚੱਲ ਰਿਹਾ ਸਾਰਾ ਕੁਛ, ਸਾਡੇ ਵੀ ਕਿਸਾਨਾਂ ਨੂੰ ਮਾਰ ਰਿਹਾ ਉਹ, ਜੋ ਵੀ ਆਰਡੀਨੈਂਸ ਨੇ ਪਾਸ ਉਹ ਇਹਨਾਂ ਨੇ ਕਰਵਾਏ ਨੇ, ਇਹਨਾਂ ਨੇ ਕਿਹਾ ਉੱਥੇ ਉਹਦੇ ਵਿੱਚ ਜਿੱਥੇ ਇਹ ਮਤਾ ਪੈਂਦਾ ਹੁੰਦਾ ਉੱਥੇ ਇੱਕ ਤਾਂ
ਆਪਾਂ ਬੋਲਣ ਵਾਸਤੇ ਕਹਿੰਦੇ ਹੁੰਦੇ ਨੇ ਵੀ ਜਿਨ੍ਹਾਂ ਦਾ ਸ਼ੋਰ ਜ਼ਿਆਦਾ ਹੋਊਗਾ ਵੀ ਉਹਨਾਂ ਨੂੰ ਵੋਟਾਂ ਪੈਣਗੀਆਂ ਅਸੈਂਬਲੀ ਦੇ ਵਿੱਚ, ਉਹ ਵੀ ਉਹ ਉਹ ਬੋਲ ਦੇ ਆਧਾਰ 'ਤੇ ਫੈਸਲਾ ਕਰਦੇ ਹੁੰਦੇ ਨੇ ਇਹ। ਇੱਕ ਕਹਿੰਦੇ ਹੁੰਦੇ ਨੇ ਵੀ ਹੱਥ ਖੜ੍ਹਾ ਕਰੋ, ਜਿਹਦੇ ਹੱਥ ਵੱਧ ਖੜ੍ਹੇ ਹੋਣਗੇ, ਜਿਹਦੇ ਖਿਲਾਫ ਆਰਡੀਨੈਂਸ ਪਾਸ ਕਰਾਉਣ ਵਾਲਿਆਂ ਦੇ ਜਾਂ ਰੱਦ ਕਰਾਉਣ ਵਾਲਿਆਂ ਦੇ ਵੀ ਜਿਨ੍ਹਾਂ ਦੇ ਹੱਥ ਵੱਧ ਹੋਣਗੇ ਉਹ ਇੱਕ ਵੋਟ ਪੈਂਦੀ ਹੁੰਦੀ ਆ ਉੱਥੇ ਬੈਂਚਾਂ 'ਤੇ, ਬਟਨ ਹੁੰਦਾ ਉਹ ਦੱਬ ਕੇ ਵੋਟ ਪੈਂਦੀ ਹੁੰਦੀ ਆ। ਇਹਨਾਂ ਨੇ ਸਿਰਫ ਇਹ ਉਹ ਸ਼ੋਰ ਦੇ ਆਧਾਰ 'ਤੇ ਉਹ ਫੈਸਲਾ ਦਿੱਤਾ, ਇਹ ਨਾ ਉੱਥੇ ਹੱਥਾਂ ਦੀ ਵੋਟਿੰਗ ਕੀਤੀ ਗਈ ਆ। ਕੋਈ ਵੀ ਇੱਕ ਜਣਾ ਵੀ ਕਹਿ ਸਕਦਾ ਉੱਥੇ ਉੱਠ ਕੇ ਵੀ ਅਸੀਂ ਦੂਜੀ ਵੋਟਿੰਗ ਚਾਹੁੰਦੇ ਹਾਂ, ਇਹਨਾਂ ਨੇ ਉਹ ਵੋਟਿੰਗ 'ਤੇ ਜਾਣ ਹੀ ਨਹੀਂ ਦਿੱਤੀ ਗੱਲ, ਦੂਜੀ ਵੋਟਿੰਗ 'ਤੇ ਵੀ ਹੱਥ ਖੜ੍ਹੇ ਕਰਨ ਵਾਲੀ ਵੋਟਿੰਗ 'ਤੇ ਇਹਨਾਂ ਨੇ ਸ਼ੋਰ ਦੇ ਆਧਾਰ 'ਤੇ ਉਹ ਫੈਸਲਾ ਦਿੱਤਾ। ਤੁਸੀਂ ਐਂ ਦੇਖੋ ਵੀ ਕਿੰਨੇ ਮਾੜੀ ਸਰਕਾਰ ਆ, ਉਹ ਲੀਡਰ ਵੀ ਅੱਜ ਕੱਲ੍ਹ, ਮੈਂ ਇਹ ਨਹੀਂ ਕਹਿੰਦਾ ਸਾਰੇ ਲੀਡਰ ਮਾੜੇ ਹੁੰਦੇ ਨੇ, ਕੁਛ ਲੀਡਰਾਂ ਨੇ ਉੱਥੇ ਜਿਹਨੇ ਵਿਰੋਧ ਤਾਂ ਕਰਿਆ ਉਹਨਾਂ ਨੂੰ ਕੱਢ ਵੀ ਦਿੱਤਾ, ਪਾਰਟੀਆਂ 'ਚੋਂ ਕੱਢਤਾ। ਬਹੁਤ ਜ਼ਿਆਦਾ ਧੱਕਾ ਹੋ ਰਿਹਾ ਪੰਜਾਬ ਨਾਲ, ਪੰਜਾਬ ਨਾਲ ਕੀ ਸਾਰੇ ਦੇਸ਼ ਨਾਲ ਹੋ ਰਿਹਾ, ਇਹ ਅੱਜ ਤਾਂ ਸਾਡੇ ਨਾਲ ਹੋ ਰਿਹਾ, ਪਹਿਲਾਂ ਇਹ ਉੱਧਰ ਹੋਇਆ, ਆਪਾਂ ਕਹਿ ਦਈਏ ਜੰਮੂ ਕਸ਼ਮੀਰ ਉਹ ਬਿਹਾਰ ਸਾਰੇ ਕਿਤੇ ਉਹ ਹੋਰ ਥਾਵੇਂ ਕਰਨ, ਆਪਣੇ ਇਲਾਕੇ 'ਚ ਕਰਨ ਪਹਿਲਾਂ ਇਹ ਜਿਹੜੇ ਸਾਡੇ ਪੰਜਾਬ 'ਤੇ ਸਾਡਾ ਉਸ ਜਿਵੇਂ ਆਪਾਂ ਕਹਿੰਦੇ ਨਾ ਕਿਸੇ ਮਰੀਜ਼ ਨੂੰ ਰੱਖ ਲਈਏ ਉਹ ਤੋਂ ਉਹਨੂੰ ਆਪਾਂ ਪਾੜ ਝੀੜ ਕਰਕੇ ਉਹਦੇ ਪੁਰਜੇ ਚੈੱਕ ਕਰ ਲਈਏ, ਪੰਜਾਬ ਨੂੰ ਇਹ ਕੰਮਾਂ ਵਾਸਤੇ ਰੱਖਿਆ ਗਾ ਵੀ ਪੰਜਾਬ 'ਤੇ ਚੈੱਕ ਕਰੋ ਪਹਿਲਾਂ ਆਰਡੀਨੈਂਸ, ਆਪਾਂ ਠੀਕ ਲੱਗਦਾ ਤਾਂ ਦੂਜੇ ਸੂਬਿਆਂ 'ਚੋਂ ਲਾਗੂ ਕਰ ਦਾਂਗੇ, ਆਪਣੇ ਆਪਦਿਆਂ 'ਚ ਕਰੋ, ਸਾਨੂੰ ਕੀ ਲੋੜ ਆ, ਸਾਨੂੰ ਲੋੜ ਹੀ ਨਹੀਂ ਹੈਗੀ, ਅਸੀਂ ਮਾੜੇ ਹੋ, ਸਾਨੇ ਤਰੱਕੀ ਕਰਨੀ ਉਹ ਨਹੀਂ ਹੈਗੀ, ਸਾਡੇ ਬਸ ਉਹੀ ਸਾਨੂੰ ਠੀਕ ਰੱਖ ਦਿਓ ਜਿਹੜੇ ਹੈਗੇ ਸਾਡੇ। ਜਿਸ ਤਰ੍ਹਾਂ ਤੁਹਾਡਾ ਸੰਘਰਸ਼ ਰੇਲਵਿਆਂ 'ਤੇ ਵੀ ਚੱਲ ਰਿਹਾ ਅਤੇ ਤੁਸੀਂ ਇੱਥੇ ਵੀ ਉਹ ਸੰਘਰਸ਼ ਕਰ ਰਹੇ ਹੋ, ਜੇ ਮੋਦੀ ਸਰਕਾਰ ਤੁਹਾਡੇ ਕੋਈ ਮੰਗਾਂ ਨਹੀਂ ਮੰਨਦੀ ਤੁਹਾਡਾ ਅਗਲਾ ਸੰਘਰਸ਼ ਕੀ ਹੋਵੇਗਾ? ਸਾਡਾ ਇੱਦਾਂ ਹੀ ਸ਼ਾਂਤਮਈ ਸੰਘਰਸ਼ ਚੱਲਦਾ ਰਹੂਗਾ ਜਿੰਨਾ ਚਿਰ ਅਸੀਂ ਡਾਂਗਾ ਵੀ ਖਾਵਾਂਗੇ, ਅਸੀਂ ਕੁਛ ਵੀ ਆ, ਅਸੀਂ ਪਰ ਪੰਜਾਬ 'ਚ ਐਂਟਰ ਨਹੀਂ ਹੋਣ ਦਿੰਦੇ ਉਹਨਾਂ ਨੂੰ, ਪੰਜਾਬ 'ਚ ਉਹਨਾਂ ਦਾ ਬਾਈਕਾਟ ਕਰ ਦਾਂਗੇ ਬਿਲਕੁਲ ਵੀ, ਹੈਂ ਜੋੜਾ ਕੁਛ ਵੀ ਆ। ਹੁਣ ਸਾਨੂੰ ਉਹ ਤਾਂ ਅਸੀਂ ਮਰੇ ਤਾਂ ਖੇਤਾਂ 'ਚ ਪਏ ਹੁੰਦੇ ਹਾਂ, ਜਾਂ ਰਾਤ ਨੂੰ ਅਸੀਂ ਵੱਟ 'ਤੇ ਨੱਕਾ ਬਦਲ ਲੈ ਜਾਂਦੇ ਹਾਂ, ਸੱਪ ਦੇ ਸਰੀਰ 'ਤੇ ਪੈਰ ਹੁੰਦਾ ਸਾਡਾ, ਜਦ ਵੀ ਸਾਨੂੰ ਐਂ ਨਹੀਂ ਪਤਾ ਘਰੇ ਆਊਗਾ ਕਿ ਬੰਦਾ ਤੜਕੇ ਉਹ ਦੇਖਣਾ ਪਊਗਾ। ਹੁਣ ਇੱਥੇ ਵੀ ਸਾਨੂੰ ਰੇਲਵੇ ਟਰੈਕ 'ਤੇ ਵੀ ਸਾਨੂੰ ਆਏ ਆ ਵੀ ਜੇ ਲਾਂਘੀ ਉੱਤੇ ਦੀ ਨਹੀਂ ਅਸੀਂ ਊਂ ਵੀ ਮਰੇ ਪਿਆ, ਉਹਨਾਂ ਨੇ ਵੀ ਮਾਰਤੇ, ਉਹ ਤਾਂ ਮੈਚ ਖੜਿਆ ਰਹੀ ਆ, ਉਹਦੇ ਘਰ ਵਾਲੀ ਤਾਂ ਅੰਬਾਨੀ ਦੇ ਉੱਥੇ ਬੜੇ ਬੜੇ ਬੰਬੇ ਦੀ ਟੀਮ ਨੂੰ ਉਹ ਕਰ ਰਹੀ ਆ, ਨਾਲੇ ਉੱਥੇ ਕੋਈ ਦੇਖਣ ਵੀ ਨਹੀਂ ਜਾਂਦਾ ਉਹਨਾਂ ਨੂੰ, ਭਾਵੇਂ ਇੱਥੇ ਮਰੀ ਲੋਕ ਮਰ ਰਹੇ ਨੇ ਉਹਨਾਂ ਨੂੰ, ਇਹ ਤਾਂ ਇੰਨੀ ਕੁ ਤਾਂ ਸਮਝ ਆਉਣੀ ਚਾਹੀਦੀ ਆ ਵੀ ਪਹਿਲਾਂ ਉਹ ਲੋਕਾਂ ਨੂੰ ਦੇਖੀਏ ਜਿਹੜੇ ਮਰ ਰਹੇ ਨੇ, ਉੱਥੇ ਉਹਦੇ ਘਰ ਵਾਲੀ ਫਰੀ ਜਾਂਦੀ ਆ ਕੱਪੜੇ ਜੇ ਪਾਈ, ਉਹ ਉਹਨਾਂ ਨੂੰ ਖਿਡਾਰੀਆਂ ਨਾਲ ਉਹ ਐਸ ਕਰਦੇ ਨੇ ਆਪਦੀ, ਸਾਡੇ ਸਿਰ ਤੇ ਕਰਦੇ, ਸਾਡਾ ਖਾਂਦਾ ਅੰਬਾਨੀ, ਅੰਬਾਨੀ ਨੂੰ ਕਿਹਨੇ ਬਣਾਇਆ, ਸਾਨੇ ਬਣਾਇਆ, ਅੰਬਾਨੀ ਕੀ ਤੀ ਆਹ ਮੁੱਲਾਂ ਦੇ ਸਿਰ ਤੇ ਸਾਨੇ ਬਣਾਇਆ ਉਹਨੂੰ, ਆਹ ਦਵਾਨੀ ਭੈਣ ਤੋਂ ਸੱਤ ਲੁੱਟਦਾ ਉਹ, ਕਾ 2% ਦਾ ਬੰਦਾ ਨਹੀਂ ਉਹ ਜਿਹੜਾ ਸੱਤ 'ਚ ਸਾਡਾ ਪੈਸਾ ਖਾਂਦਾ, ਸਾਡੀ 1-1 ਰੁਪਈਏ ਨਾਲ ਅਸੀਂ ਉਹਨੂੰ ਐਡਾ ਬਣਾਇਆ, ਜੇ ਅਸੀਂ ਉਹਨੂੰ ਇੱਥੇ ਮੁੱਲਾਂ 'ਚ ਦਿੰਦੇ ਹਾਂ, ਆਹ ਹੁਣ ਤੀ ਆਹ ਮੁੱਲ ਭਰਿਆ ਪਿਆ ਤੀ, ਉਹ ਕਿਤੇ ਉਹ ਸਾਡਾ ਪੈਸਾ ਅੰਬਾਨੀ ਨੂੰ ਹੀ ਜਾਂਦਾ, ਕਿਹਨੂੰ ਜਾਂਦਾ, ਅਸੀਂ ਤਕੜਾ ਕਰਿਆ ਸਾਨੂੰ ਇਹ ਖਾਣ ਲੱਗ ਗਈ, ਸਾਡਾ ਹੀ ਕੁੱਤਾ ਸਾਨੂੰ, ਸਾਡੀ ਉਹ ਬਿੱਲੀ ਸਾਨੂੰ ਹੀ ਮਿਓ, ਸਾਡਾ ਕੁੱਤਾ ਸਾਨੂੰ ਇਹ ਭੌਂਕਦਾ, ਸਾਡਾ ਪਾਲਿਆ ਵਾ ਕੁੱਤਾ ਉਹ। ਕਿਉਂਕਿ ਦੇਖੋ ਇੱਥੇ ਹੈ ਵੀ ਜਿਹੜਾ ਦੇਸ਼ ਹਿਤੈਸ਼ੀ ਮੰਨੀਏ ਤਾਂ ਰਿਲਾਇੰਸ ਨਹੀਂ, BSNL ਤਰੱਕੀ ਕਰਦੀ, ਅੱਜ ਦੇ ਟਾਈਮ BSNL ਬੰਦ ਹੋਣ ਦੇ ਉਹਦੇ 'ਚ ਗਗਾਰ 'ਤੇ ਆਈ ਪਈ ਆ, ਇਹ ਸਭ ਪੂਰੇ ਦੇਸ਼ ਨੂੰ ਸਮਝਣਾ ਚਾਹੀਦਾ, ਇਹ ਵਪਾਰੀ ਦਬਕਾ ਇੱਥੇ ਜਿਹੜਾ ਪਾੜਾ ਨਾ ਧਰਮ ਦਾ ਨਾ ਕਿਹਦੇ ਨੇ ਜਾਤ ਪਾਤ ਦਾ, ਇੱਥੇ ਪਾੜਾ ਅਮੀਰ ਅਤੇ ਗਰੀਬ ਦਾ, ਜੇ ਤਾਂ ਤੂੰ ਗਰੀਬ ਹੈ ਕਿਸੇ ਵੀ ਧਰਮ ਨਾਲ ਤੇਰੀ ਕੋਈ ਸੁਣਵਾਈ ਨਹੀਂ ਹੋਊਗੀ, ਜੇ ਤੂੰ ਤਕੜਾ ਤਾਂ ਤੇਰੀ ਕਿਸੇ ਵੀ ਲਿੰਕ ਰੱਖਦਾ ਤੂੰ ਤੇਰੀ ਸੁਣਵਾਈ ਹੋਊਗੀ। ਇਹਨਾਂ ਲਈ ਸਾਰੇ ਕਾਨੂੰਨ ਵੀ ਬਦਲੇ ਜਾਂਦੇ ਨੇ, ਕਾਨੂੰਨ ਵੀ ਇਹਨਾਂ ਨਹੀਂ ਬਣਾਉਣੇ ਨੇ, ਇਹ ਤਾਂ ਵਪਾਰੀਆਂ ਦੇ ਹਿੱਤ ਦੀ ਹੈ। ਜੇ ਦੇਸ਼ ਚਾਹੁੰਦਾ ਆਪਣੀ ਤਰੱਕੀ ਕਰਨੀ ਤਾਂ ਇਹ ਲੋਕਾਂ ਦਾ ਸਾਥ ਛੱਡੇ, ਨਾਲ ਸਾਡੇ ਕਹਿੰਦੇ ਨੇ ਕਿਸਾਨਾਂ ਦੇ ਮਿਹਨਤ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਰੇ, ਕਿਉਂਕਿ ਜੇ ਕਿਸਾਨੀ ਫੇਲ ਹੋ ਰਹੀ ਹੈ, ਕ੍ਰਿਸ਼ੀ ਪ੍ਰਧਾਨ ਦੇਸ਼ ਹੈ ਆਪਣਾ, ਜੇਕਰ ਕਿਸਾਨੀ ਫੇਲ ਹੋ ਰਹੀ ਹੈ ਤਾਂ ਸਾਰੇ ਕਿਸੇ ਨੇ ਫੇਲ ਹੋ ਜਾਣਾ, ਇੱਥੇ ਡਲੇ ਨਹੀਂ ਖਾਧੇ ਜਾਣੇ ਹਨ, ਨਾ ਰਿਲਾਇੰਸ ਵਾਲਿਆਂ ਦੇ ਮੁੱਲਾਂ ਤੋਂ ਕੱਪੜੇ ਖਾਧੇ ਜਾਣੇ ਜੇ ਅੰਨ ਉਗਾਉਣ ਵਾਲੀ ਕਿਸਾਨ ਮਰ ਗਿਆ। ਹੁਣ ਬਿਹਾਰ ਔਰ ਯੂਪੀ ਤੋਂ ਵੀਰ ਜੀ ਨੇ ਪਹਿਲਾਂ ਵੀ ਦੱਸਿਆ ਜਾਣਾ ਵੀ ਬਿਹਾਰ ਦੇ ਵਿੱਚ ਇਹ ਆਰਡੀਨੈਂਸ ਉਹਨਾਂ ਨੇ ਪਹਿਲਾਂ ਲਾਗੂ ਕਰੇ ਵੀ ਸੀ, 1100 ਨੂੰ ਲਿਆ ਕੇ ਕਣਕ ਜੀਰੀ ਉੱਧਰੋਂ, ਹੁਣ ਉੱਧਰ 1100 ਨੂੰ ਵਿਕੀ ਹੈ, ਇੱਧਰ ਲਾ ਲਓ ਵੀ 1100 ਨੂੰ ਜੇਕਰ ਵਿਕਰੀ ਆ ਬਚੂ ਕੀ, ਪਹਿਲਾਂ ਖਰਚੇ ਪੈਸਟੀਸਾਈਡ ਹੋਰ ਸਾਰਾ ਕਿਸੇ 'ਤੇ ਖਰਚਾ ਕਿੰਨਾ ਆ ਰਿਹਾ। ਇਸ ਕਰਕੇ ਜੇਕਰ ਦੇਸ਼ ਚਾਹੁੰਦਾ ਵੀ ਦੇਸ਼ ਤਰੱਕੀ ਕਰੇ ਤਾਂ ਇਹਨਾਂ ਦਾ ਬਾਈਕਾਟ ਕਰਿਆ ਜਾਵੇ। ਰਿਲਾਇੰਸ ਜਿਹੜੀ ਕੰਪਨੀ ਆ ਇਹ ਸਿੱਧੇ ਤੌਰ 'ਤੇ ਦੇਸ਼ 'ਤੇ ਵਪਾਰੀ ਦਬਕੇ ਦੇ ਆਧਾਰ 'ਤੇ ਕਬਜ਼ਾ ਕਰਨ ਨੂੰ ਫਿਰਦੀ ਹੈ, ਕਦੇ ਕਾਲੇ ਗੋਰੇ ਆਏ ਸੀ, ਅੱਜ ਇਹ ਕਾਲਿਆਂ ਦਾ ਕਬਜ਼ਾ ਹੋ ਰਿਹਾ ਸਿੱਧੇ ਤੌਰ 'ਤੇ, ਇਹ ਸਮਝਣ ਦੀ ਲੋੜ ਹੈ। ਇਸ ਕਰਕੇ ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਸਾਰੀ ਦੇਸ਼ ਦੇ ਵਾਸੀਆਂ ਨੂੰ ਸਾਡੀ ਅਪੀਲ ਹੈ ਵੀ ਇਹ ਦੇਸ਼ ਹਿਤੈਸ਼ੀ ਨਹੀਂ ਹਨ।
बस इतों ही समझने की लोड़ है भी BSNL का अज्ज इन्होंने की करता जे रिलायंस इन्नी तरक्की कर सकती है उही जिहड़ियां सहूलतां सी उही सहूलतां लोकां नूं ये BSNL दे थ्रू क्यों नहीं दे सकते सी जबकि उहदे नाल इनकम दे सोर्स सी जो सरकार दे वाधे उही उं पिट्टी जांदे ने खजाना खाली है खजाना भरने वाले काम भी करो ना हुण इक ते किसान अपने गल वढ वढ के भरी जाण यही सो बेनती है जी भी हो सके इन्हां दा पूरे देश दे तौर ते बाइकाट करिया जावे ਤਾਂ ਕਿਤੇ ਤਾਂ ਕਿ ਦੇਸ਼ ਤਰੱਕੀ ਵਾਲੇ ਰਾਹ 'ਤੇ ਜਾ ਸਕੇ।